ਓਕੇ ਥੈਂਕ ਯੂ ਆਂਟੀ ਜੀ ਤੁਸੀਂ ਮੇਰੇ ਨਾਲ ਇੱਥੇ ਆ ਕੇ ਬੈਠੇ ਇੰਟਰਵਿਊ ਲਈ ਮੈਂ ਤੁਹਾਨੂੰ few ਸਵਾਲ ਪੁੱਛੂੰਗੀ ਤੁਸੀਂ ਤੇ ਜੋ ਕੁਛ ਤੁਹਾਨੂੰ ਯਾਦ ਹੋਆ ਤੁਹਾਨੂੰ ਚੇਤਾ ਜੋ ਕੁਝ ਤੁਸੀਂ ਕਹਿਣਾ ਚਾਹੁੰਦੇ ਆ ਉਹ ਤੁਸੀਂ ਮੈਨੂੰ ਕਹਿ ਦਿਓ ਦੱਸ ਦਿਓ ਥੈਂਕ ਯੂ ਬੇਟਾ ਤੂੰ ਵੀ ਆਈ ਇੱਥੇ ਸਾਡੇ ਕੋਲ ਓਕੇ ਆਪਣਾ ਟਾਈਮ ਕੱਢਿਆ ਕੀਮਤੀ ਹਾਂਜੀ ਤੁਹਾਡਾ ਨਾਂ ਕੀ ਆ ਮੇਰਾ ਨਾਮ ਜਸਵੀਰ ਸੁੰਦਰ ਆ ਜਸਵੀਰ ਕੌਰ ਸੁੰਦਰ ਓਕੇ ਹਾਂਜੀ ਤੁਹਾਡਾ ਜਨਮ ਦਿਨ ਕਦੋਂ ਆ ਮੇਰਾ ਜਨਮ ਹੈਗਾ 1946 2 ਅਗਸਤ ਓਕੇ ਹਾਂਜੀ ਤੁਹਾਡਾ ਜਨਮ ਕਿੱਥੇ ਹੋਇਆ ਸੀ ਪਿੰਡ ਡਮੇਲੀ ਜ਼ਿਲ੍ਹਾ ਕਪੂਰਥਲਾ ਓਕੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਓਕੇ ਪੰਜਾਬ ਇੰਡੀਆ ਦੇ ਵਿੱਚ ਓਕੇ ਤੁਸੀਂ ਫੈਸਲਾ ਕਿੰਦਾ ਬਣਾਇਆ ਕੈਨੇਡਾ ਨੂੰ ਆਉਣ ਲਈ ਹਾਂਜੀ ਮੇਰੇ ਹਸਬੈਂਡ ਦੀ ਹੌਬੀ ਸੀ ਕਿ ਮੈਂ ਕੈਨੇਡਾ ਜਾਣਾ ਆ ਮੇਰੇ ਬ੍ਰਦਰ ਸੀ ਇੱਥੇ ਸਭ ਤੋਂ ਪਹਿਲਾਂ ਮੇਰੇ ਭੂਆ ਜੀ ਆਏ ਸੀਗੇ 1923 ਦੇ ਵਿੱਚ ਤੇ ਉਹਨਾਂ ਨੇ ਆਪਣੇ ਬ੍ਰਦਰ ਮੰਗਾ ਨਹੀਂ ਸਕੀ ਹੈਗੀ ਉਸ ਤੋਂ ਬਾਅਦ ਕਾਫੀ ਟਾਈਮ ਨਿਕਲ ਗਿਆ ਤੇ ਮੇਰੇ ਭਰਾ ਆਇਆ ਵੱਡਾ ਭਰਾ ਆਇਆ ਸੀ 1959 ਦੇ ਵਿੱਚ ਹਾਂਜੀ ਉਸ ਤੋਂ ਬਾਅਦ ਦੂਸਰਾ ਛੋਟਾ ਆਇਆ ਸੀ 1961 ਦੇ ਵਿੱਚ ਹਾਂਜੀ ਤੇ ਫਿਰ ਉਸ ਤੋਂ ਬਾਅਦ ਫਿਰ ਸਾਨੂੰ ਉਹਨਾਂ ਨੇ ਮੇਰੇ ਛੋਟੇ ਭਰਾ ਨੇ ਮੰਗਾਇਆ ਸੀਗਾ ਓਕੇ ਉਹਨਾਂ ਨੇ ਐਪਲੀਕੇਸ਼ਨ ਕੀਤੀ ਸੀ ਓਕੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆਏ ਸੀ ਹਾਂਜੀ ਮੈਂ ਮੇਰਾ ਹਸਬੈਂਡ ਤੇ ਮੇਰਾ ਬੇਟਾ ਓਕੇ ਤੁਹਾਡੇ ਛੋਟੇ ਭਰਾ ਨੇ ਤੁਹਾਡੀ ਤਿੰਨਾਂ ਦੀ ਐਪਲੀਕੇਸ਼ਨ ਕੀਤੀ ਸੀ ਹਾਂਜੀ ਆਉਣ ਹਾਂਜੀ ਲਈ ਤਿੰਨਾਂ ਦੀ ਓਕੇ ਤੁਹਾਡੀ ਭੂਆ ਨੇ ਤੁਹਾਡੇ ਵੱਡੇ ਭਰਾ ਨੂੰ ਪਹਿਲਾਂ ਸੱਦਿਆ ਹਾਂਜੀ ਸੀ ਦੋਨਾਂ ਭਰਾਵਾਂ ਨੂੰ ਮੇਰੇ ਨੂੰ ਬੁਲਾਇਆ ਸੀ ਉਹਨਾਂ ਨੇ ਓਕੇ ਹਾਂਜੀ ਓਕੇ ਹਾਂਜੀ ਤੁਹਾਨੂੰ ਚੇਤਾ ਵਾ ਕਿਹੜੀ ਤਰੀਕ ਤੁਸੀਂ ਕੈਨੇਡਾ ਆਏ ਸੀ ਹਾਂਜੀ ਇਹਨਾਂ ਨੇ 13 ਅਪ੍ਰੈਲ ਦੱਸਿਆ 13 ਅਪ੍ਰੈਲ ਨੂੰ ਆਏ ਸੀ ਅਸੀਂ ਜੀ ਓਕੇ ਹਾਂਜੀ ਤੁਹਾਨੂੰ ਚੇਤਾ ਤੁਸੀਂ ਕਿਹੜੇ ਰਾਹ ਦੇ ਰਹੀ ਆਏ ਸੀ ਕੈਨੇਡਾ ਨੂੰ ਕਿੱਥੇ ਹਾਂਜੀ। ਤੁਹਾਡਾ ਪਲੇਨ ਰੁਕਿਆ ਤੁਸੀਂ ਪੰਜਾਬ ਤੋਂ ਪਹਿਲਾਂ ਬੱਸ ਲਈ ਸੀ ਕਿੰਦਾ ਤੁਸੀਂ ਆਏ ਸੀ ਅਸੀਂ ਦਿੱਲੀ ਪੰਜਾਬ ਤੋਂ ਟ੍ਰੇਨ ਵਿੱਚ ਆਏ ਸੀਗੇ ਦਿੱਲੀ ਤੱਕ ਹਾਂਜੀ ਉਸ ਤੋਂ ਬਾਅਦ ਫਿਰ ਅਸੀਂ ਸਾਡੇ ਫਰੈਂਡ ਸੀਗੇ ਦਿੱਲੀ ਅਸੀਂ ਉਹਨਾਂ ਕੋਲ ਠਹਿਰੇ ਉੱਥੋਂ ਫਿਰ ਅਸੀਂ ਏਅਰਪੋਰਟ ਨੂੰ ਆਏ ਹਾਂਜੀ ਉੱਤੋਂ ਫਿਰ ਅਸੀਂ ਜਾਪਾਨ ਆਏ ਸੀ ਜਾਪਾਨ ਏਅਰਲਾਈਨ ਦੇ ਵਿੱਚ ਹਾਂਜੀ ਤੇ ਉੱਥੇ ਅਸੀਂ ਇਹਨਾਂ ਦੀ ਪੈਨ ਫਰੈਂਡ ਸੀ ਉਹਨਾਂ ਨਾਲ ਅਸੀਂ ਸਾਰਾ ਟੋਕੀਓ ਦੇਖਿਆ ਸ਼ਾਪਿੰਗ ਕੀਤੀ ਥੋੜੀ ਜਿਹੀ ਹਾਂਜੀ ਤੇ ਫਿਰ ਅਸੀਂ ਕੈਨੇਡਾ ਪਹੁੰਚ ਗਏ ਓਕੇ ਹਾਂਜੀ ਤੁਸੀਂ ਕੈਨੇਡਾ ਪਹੁੰਚੇ ਸੀ ਕਿਹੜੇ ਸ਼ਹਿਰ ਪਹਿਲਾਂ ਕੈਨੇਡਾ 'ਚ ਪਹੁੰਚੇ ਵੈਨਕੂਵਰ ਦੇ ਓਕੇ ਵਿੱਚ ਵੈਨਕੂਵਰ 'ਚ ਫਿਰ ਤੁਹਾਨੂੰ ਏਅਰਪੋਰਟ ਤੇ ਕੌਣ ਚੱਕਣ ਆਇਆ ਮੇਰੇ ਭੂਆ ਜੀ ਹਾਂਜੀ ਮੇਰੀ ਭੂਆ ਜੀ ਦਾ ਲੜਕਾ ਮੇਰੇ ਭਰਾ ਦੋਨੋਂ ਓਕੇ ਉਹ ਆਏ ਸੀ ਲੈਣ ਵਾਸਤੇ ਓਕੇ ਉਸ ਤੋਂ ਬਾਅਦ ਫਿਰ ਅਸੀਂ ਭੂਆ ਜੀ ਦੇ ਘਰ ਰਹੇ 3 ਮਹੀਨੇ 3 ਮਹੀਨੇ 3 ਮਹੀਨੇ ਭੂਆ ਜੀ ਦੇ ਘਰ ਰਹੇ ਸੀ Okay. ਹਾਂਜੀ 1 ਮਹੀਨਾ ਫਿਰ ਮੈਂ ਐਬਸਫੋਰਡ ਰਹੀ ਸੀ ਆਪਣੇ ਛੋਟੇ ਭਰਾ ਦੇ ਕੋਲ ਤੇ ਉਸ ਤੋਂ ਬਾਅਦ ਅਸੀਂ ਡੋਲਨਡ ਆ ਗਏ ਸੀ ਓਕੇ ਹਾਂਜੀ ਜਦੋਂ ਤੁਸੀਂ ਪਹਿਲੀ ਵਾਰੀ ਆਏ ਕੈਨੇਡਾ ਉਹ 3 ਮਹੀਨੇ ਤੁਹਾਨੂੰ ਯਾਦ ਵਾ ਤੁਹਾਨੂੰ ਕਿੰਦਾ ਕੈਨੇਡਾ ਮਹਿਸੂਸ ਹੋਇਆ ਹਾਂ ਕੈਨੇਡਾ ਬਹੁਤ ਚੰਗਾ ਸੀਗਾ ਪਰ ਅਸੀਂ ਆਪਣਾ ਘਰ ਵੀ ਮਿਸ ਕਰਦੇ ਸੀਗੇ ਜੋਬ ਕੋਈ ਪੈਸਾ ਨਹੀਂ ਸੀ ਕੋਲ ਭੂਆ ਜੀ ਦੇ ਭਰਾ ਪੈਸੇ ਤਾਂ ਦਿੰਦੇ ਸੀਗੇ ਥੋੜਾ ਬਹੁਤਾ ਖਰਚ ਕਰਨ ਵਾਸਤੇ ਇੱਦਾਂ ਤਾਂ ਹੈ ਨਹੀਂ ਸੀ ਕੁਛ ਦਿੰਦੇ ਨਹੀਂ ਸੀ ਹਰ ਇੱਕ ਚੀਜ਼ ਲੈ ਕੇ ਦਿੱਤੀ ਉਹਨਾਂ ਨੇ ਪਰ ਫਿਰ ਵੀ ਅਸੀਂ ਆਪਣਾ ਕੋਲ ਥੋੜਾ ਸੀਗਾ ਕੁਛ ਨਾ ਉਹਨਾਂ ਨੇ ਜੋ ਦਿੱਤਾ ਸੀ ਉਹ ਯੂਜ਼ ਕਰਦੇ ਸੀਗੇ ਭੂਆ ਜੀ ਬਹੁਤ ਚੰਗੀ ਲੋਕ ਆਫਟਰ ਕਰਦੇ ਸੀ ਮੇਰੇ ਭਰਾ ਦੋਨੋਂ ਵੱਡਾ ਭਰਾ ਮੇਰੇ ਫੈਮਿਲੀ ਇੰਡੀਆ ਸੀ ਛੋਟੇ ਨੇ ਵਿਆਹ ਨਹੀਂ ਸੀ ਕਰਾਇਆ ਸਿੰਗਲ ਸੀਗਾ ਉਹ ਵੀ ਕਰਦੇ ਸੀ ਕਾਫੀ ਕਰਦੇ ਸੀ ਪਰ ਫਿਰ ਵੀ ਅਸੀਂ ਆਪਣੀ ਜਿੱਦਾਂ ਆਪਣਾ ਘਰ ਮਿਸ ਕਰਦੇ ਸੀ ਹਰ ਇੱਕ ਚੀਜ਼ ਹੌਲੀ ਹੌਲੀ ਫਿਰ ਠੀਕ ਹੋ ਗਿਆ ਸਾਰਾ ਕੁਝ ਹਾਂਜੀ ਹਾਂਜੀ ਤੇ ਤੁਸੀਂ ਵੈਨਕੂਵਰ ਦੇ ਬਾਅਦ ਫਿਰ ਤੁਸੀਂ ਡੋਨਲਡ ਮੂਵ ਹੋ ਗਏ ਹਾਂਜੀ ਅਸੀਂ ਫਿਰ ਡੋਲਨਡ ਆ ਗਏ ਸੀ ਹਾਂਜੀ ਫਿਰ ਇੱਥੇ ਰਹੇ ਅਸੀਂ ਹਾਂਜੀ ਕਾਫੀ ਆਪਣੇ ਤਰਸੇਮ ਕੌਰ ਭੈਣ ਜੀ ਸਾਡੀ ਇਹਨਾਂ ਦੀ ਕਜ਼ਨ ਸੀ ਮੇਰੇ ਹਸਬੈਂਡ ਦੀ ਫੈਮਿਲੀ ਦੇ ਵਿੱਚੋਂ ਓਕੇ ਹਾਂਜੀ ਅਸੀਂ ਉਹਨਾਂ ਦੇ ਕੋਲ ਅਸੀਂ ਇੱਕ ਘਰ ਦੇ ਵਿੱਚ ਰਹੇ ਹਾਂ ਅਸੀਂ 8-9 ਮਹੀਨੇ ਓਕੇ ਹਾਂਜੀ ਡੋਨਲਡ ਦੇ ਵਿੱਚ ਡੋਲਨਡ ਦੇ ਵਿੱਚ ਹਾਂਜੀ ਓਕੇ ਹਾਂਜੀ ਤਾਂ ਫਿਰ ਉਸ ਤੋਂ ਬਾਅਦ ਸਾਡੇ ਘਰ ਨੂੰ ਅੱਗ ਲੱਗ ਗਈ ਸੀ ਤੇ ਫਿਰ ਮੈਂ ਤਾਂ 1 ਮਹੀਨਾ ਹਸਪੀਟਲ ਰਹੀ ਸੀ ਮੇਰੀ ਬਾਂਹ ਕਾਫੀ ਚੱਲ ਗਈ ਸੀ ਹਾਂਜੀ ਉਸ ਤੋਂ ਬਾਅਦ ਫਿਰ ਮੇਰੀ ਭੈਣ ਜੀ ਨੇ ਸਾਰੇ ਬੱਚਿਆਂ ਦੀ ਸਾਡੀ
ਇਹਨਾਂ ਦੀ ਲੁੱਕ ਆਫਟਰ ਕੀਤੀ, ਕਿਉਂਕਿ ਮੈਂ ਆਪਣੇ ਬੱਚੇ ਦੇਖੇ ਨਹੀਂ 1 ਮਹੀਨਾ। ਆਉਣ ਜਾਣ ਦੇ ਇੰਨੇ ਸਾਧਨ ਨਹੀਂ ਸੀਗੇ ਉਸ ਟਾਈਮ 'ਤੇ। ਡੋਲਨਟ ਤੋਂ ਆਉਣਾ ਵੀ ਗੋਲਡਨ ਕਾਫੀ ਮੁਸ਼ਕਲ ਸੀਗਾ, ਤੇ ਇਸ ਕਰਕੇ ਫਿਰ ਉਹਨਾਂ ਨੇ ਉਸ ਤੋਂ ਬਾਅਦ ਫਿਰ ਅਸੀਂ ਕੋਈ ਰੈਂਟ 'ਤੇ ਮਕਾਨ ਵੀ ਨਹੀਂ ਸੀ ਰਹਿਣ ਨੂੰ ਮਿਲਦਾ। ਗੋਲਡਨ ਦੇ ਵਿੱਚ ਵੀ ਹੈ ਨਹੀਂ ਸੀ ਰੈਂਟ 'ਤੇ ਰਹਿਣ ਵਾਸਤੇ, ਕੋਈ ਮਕਾਨ ਨਹੀਂ ਸੀ ਮਿਲ ਰਿਹਾ। ਫਿਰ ਅਸੀਂ ਆਪਣਾ ਘਰ ਬਾਏ ਕੀਤਾ ਸੀਗਾ। ਇਹਨਾਂ ਨੇ ਸਾਡੀ ਫਰੈਂਡ ਆ, ਉਹਨਾਂ ਦੇ ਨਾਲ ਰਲ ਕੇ ਫਿਰ ਉੱਥੇ ਅਸੀਂ ਇੱਥੇ ਆਏ ਹਾਂ। ਉਸ ਤੋਂ ਬਾਅਦ ਫਿਰ ਮੇਰੇ ਹਸਬੈਂਡ ਬਿਮਾਰ ਸੀਗੇ ਬਹੁਤ, 1 ਮਹੀਨਾ ਇੱਥੇ ਹਸਪੀਟਲ ਰਹੇ, ਤੇ ਉਸ ਤੋਂ ਬਾਅਦ ਫਿਰ 3 ਮਹੀਨੇ ਵੈਨਕੂਵਰ ਹਸਪੀਟਲ ਰਹੇ ਸੀ। ਫਿਰ ਅਸੀਂ ਵੈਨਕੂਵਰ ਰਹੇ 3 ਮਹੀਨੇ ਆਪਣੇ ਭੂਆ ਜੀ ਦੇ ਘਰ, ਤੇ ਆਪਣੇ ਭਰਾ ਦੇ ਘਰ ਰਹੀ ਸੀ। ਹਾਰਡ ਟਾਈਮ ਸੀ ਉਸ ਟਾਈਮ। ਹਾਂਜੀ, ਉਦੋਂ ਤੱਕ 2 ਨਿਆਣੇ ਸੀ ਜਾਂ 3? ਹਾਂਜੀ 2 ਸੀਗੇ। ਬੇਟੀ ਮੇਰੀ ਸੀਗੀ ਜਦੋਂ ਘਰ ਨੂੰ ਅੱਗ ਲੱਗੀ ਆ 9 ਮਹੀਨੇ ਦੀ। ਹਾਂਜੀ, ਤੇ ਬੇਟਾ 3 ਸਾਲ ਦਾ ਸੀਗਾ। ਓਕੇ ਹਾਂਜੀ, ਓਕੇ। ਤੁਹਾਨੂੰ ਹੋਰ ਕੋਈ ਯਾਦਗਾਰੀ ਹੈਗੀ ਆ ਗੋਲਡਨ ਦੇ ਵਿੱਚ, ਨਹੀਂ ਡੋਨਲਡ ਦੇ ਵਿੱਚ ਕਿੱਦਾਂ ਦੀ ਜ਼ਿੰਦਗੀ ਸੀ? ਤੀਵੀਆਂ ਕੀ ਕਰਦੀਆਂ ਹੁੰਦੀਆਂ ਸੀ? ਹਾਂਜੀ, ਕੁਛ ਨਹੀਂ ਸੀ ਕਰਦੀਆਂ ਹੁੰਦੀਆਂ, ਬਸ ਲੇਡੀਜ਼ ਨੇ ਉੱਠ ਕੇ ਜਿੱਦਾਂ ਆਪਣਾ ਘਰ ਦਾ ਰੋਟੀ ਪਾਣੀ ਕਰ ਲੈਣਾ, ਇਕੱਠੀਆਂ ਹੋ ਕੇ ਬੈਠ ਲੈਣਾ। ਬਹੁਤ ਥੋੜੀਆਂ ਫੈਮਲੀਆਂ ਸੀ। ਜਿਸ ਦਿਨ ਮੈਂ ਆਈ ਸੀ ਤਾਂ ਉਸ ਦਿਨ ਕਹਿੰਦੇ ਸੀ 7 ਫੈਮਲੀਆਂ ਹੋ ਗਈਆਂ। ਅੰਕਲ ਬਿਲ ਦੀ ਵਾਈਫ ਸੀਗੀ ਸਵਰਨਪੁਰ ਧਾਮੀ। ਹਾਂਜੀ, ਉਹ ਵੀ ਜਿੱਦਾਂ ਉਹ ਆ ਜਾਂਦੀਆਂ ਹੁੰਦੀਆਂ ਸੀ, ਉਹਨਾਂ ਦੀ ਭਾਬੀ ਹੁੰਦੀ ਸੀ ਇੱਕ, ਉਹ ਵੀ ਆ ਜਾਂਦੀਆਂ ਹੁੰਦੀਆਂ ਸੀ, ਇਕੱਠੀਆਂ ਹੋ ਕੇ ਅਸੀਂ ਬੈਠ ਲੈਣਾ ਇੱਕ ਦੂਜੇ ਦੇ ਘਰ। ਆਂਟੀ ਬੜੀ ਨਾਈਸ ਲੇਡੀ ਸੀਗੀ, ਬਹੁਤ ਪਿਆਰ ਕਰਦੀ ਹੁੰਦੀ ਸੀ। ਹਾਂਜੀ, ਸਭ ਤੋਂ ਛੋਟੇ ਬੱਚੇ ਮੇਰੇ ਸੀ ਤਾਂ ਇੱਕ ਹੋਰ ਸਾਡੇ ਫਰੈਂਡ ਸੀ ਉਹਨਾਂ ਦੇ, ਪਰ ਮੇਰੇ ਬੱਚਿਆਂ ਨੂੰ ਉਹ ਇੰਨਾ ਆਂਟੀ ਧਾਮੀ ਪਿਆਰ ਕਰਦੀ ਹੁੰਦੀ ਸੀ। ਚੱਕੀ ਫਿਰਨਾ, ਬੜਾ ਖੁਸ਼ ਹੋਣਾ, ਕਹਿਣਾ ਚੰਗੇ ਲੱਗਦੇ ਆ ਮੈਨੂੰ ਤੇਰੇ ਨਿਆਣੇ। ਹਾਂਜੀ, ਇੱਦਾਂ ਬਹੁਤ ਪਿਆਰ ਨਾਲ ਰਹੀਦਾ ਸੀ, ਬੜੇ ਖੁਸ਼ ਰਹਿੰਦੇ ਸੀਗੇ। ਪਰ ਇੰਡੀਆ ਫਿਰ ਵੀ ਅਸੀਂ ਮਿਸ ਕਰਦੇ ਸੀ ਉਸ ਟਾਈਮ 'ਤੇ, ਕਿਉਂ ਥੋੜਾ ਟਾਈਮ ਹੋਇਆ ਸੀ ਇੰਡੀਆ ਤੋਂ ਆਇਆ ਨੂੰ। ਹਾਂਜੀ, ਉਦੋਂ ਉਸ ਟਾਈਮ ਦੇ ਵਿੱਚ ਕੋਈ ਗੁਰਦੁਆਰਾ ਨਹੀਂ ਹੁੰਦਾ ਸੀ ਇੱਥੇ ਡੋਨਲਡ ਦੇ ਵਿੱਚ? ਕੁਛ ਵੀ ਨਹੀਂ ਸੀ ਹੁੰਦਾ ਸਾਡੇ ਕੋਲ ਤਾਂ ਉਸ ਟਾਈਮ ਟੀਵੀ ਵੀ ਹੈ ਨਹੀਂ ਸੀਗੀ ਕਿ ਕੋਈ ਬੱਚਾ ਦੇਖ ਲਵੇ ਜਾਂ ਕੁਛ ਅਸੀਂ ਆਪ ਦੇਖ ਲਈਏ, ਕੁਛ ਵੀ ਨਹੀਂ ਸੀਗਾ ਡੋਨਲਡ ਦੇ ਵਿੱਚ। ਇੱਕ ਲਾਈਨ ਹੁੰਦੀ ਸੀ ਫੋਨ ਦੀ ਸਾਰੀ ਡੋਨਲਡ ਦੇ ਘਰਾਂ ਦੀ। ਇੱਕ ਨੇ ਫੋਨ ਕੀਤਾ ਕਿਸੇ ਨੇ, ਭਾਵੇਂ ਸਾਰੇ ਫੋਨ ਜਾ ਕੇ ਗੱਲ ਸੁਣ ਲਓ। ਇਸ ਤਰ੍ਹਾਂ ਦਾ ਟਾਈਮ ਸੀ ਉਹ। ਪਰ ਬੜੇ ਚੰਗੇ ਟਾਈਮ ਸੀਗੇ। ਹੁਣ ਦੇ ਟਾਈਮ ਦਾ ਸੋਚਿਆ ਜਾਵੇ ਤਾਂ ਬੜਾ ਪਿਆਰ ਸੀਗਾ ਸਾਰਿਆਂ ਦਾ। ਪਿਆਰ ਤਾਂ ਹੁਣ ਵੀ ਹੈਗਾ, ਪਰ ਹੁਣ ਸਾਰੇ ਆਪਣੇ ਟੱਬਰਾਂ ਦੇ ਵਿੱਚ ਬਿਜ਼ੀ ਹੋ ਗਏ ਆ। ਹਾਂਜੀ, ਕੋਈ ਰਿਸ਼ਤੇਦਾਰੀਆਂ ਵੱਧ ਗਈਆਂ, ਉਹਨਾਂ 'ਚ ਬਿਜ਼ੀ ਹੋ ਗਏ ਆ। ਉਦੋਂ ਸਿਰਫ ਆਪਣੇ ਬੱਚੇ ਸੀ ਤਾਂ ਜਾਂ ਜਿਹੜੇ ਅਸੀਂ ਲੋਕ ਸੀਗੇ ਉਹ ਸੀਗੇ। ਹਾਂਜੀ, ਇੱਦਾਂ ਸੀ। ਜਿਹੜੇ ਪੰਜਾਬੀ ਨਾਲੇ ਇੰਡੀਆ ਦਾ ਹੁੰਦੇ ਆ ਦਿਨ, ਇੰਦਾ ਵਿਸਾਖੀ ਹੋਵੇ, ਦੀਵਾਲੀ ਹੋਵੇ, ਉਹ ਮਨਾਉਂਦੇ ਸੀ? ਨਹੀਂ, ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਕੁਛ। ਹੁਣ ਪਤਾ ਲੱਗਣ ਲੱਗਾ ਥੋੜੇ ਚਿਰ ਤੋਂ ਨਾ ਲੋਕਾਂ ਨੂੰ, ਕਿਉਂਕਿ ਲੋਕ ਆਪਣੇ ਬਹੁਤ ਆ ਗਏ ਆ, ਇਸ ਕਰਕੇ। ਵੈਨਕੂਵਰ ਦੇ ਵਿੱਚ ਵੀ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਹੁੰਦਾ। ਭੂਆ ਜੀ ਹੁਣ ਸਾਡੇ ਨੂੰ ਬਿਲਕੁਲ ਨਹੀਂ ਸੀ ਪਤਾ ਹੁੰਦਾ ਕਦੋਂ ਵਿਸਾਖੀ ਆ ਗਈ, ਕੀ ਆ ਗਿਆ। ਹਾਂਜੀ, ਇੱਦਾਂ ਦੇ ਟਾਈਮ ਸੀਗਾ। ਓਕੇ। ਜੇ ਗੁਰਦੁਆਰਾ ਨਹੀਂ ਸੀ, ਜੋ ਵਿਆਹ ਸ਼ਾਦੀਆਂ ਹੁੰਦੀਆਂ ਸੀ? ਵਿਆਹ ਸ਼ਾਦੀਆਂ, ਹਾਂਜੀ, ਜਦੋਂ ਇੱਥੇ ਗੋਲਡਨ ਦੀ ਗੱਲ ਕਰਦੇ ਆ। ਹਾਂਜੀ, ਗੋਲਡਨ ਦੀ ਨਾਲ ਡੋਨਲਡ ਦੀ, ਇਸ ਏਰੀਆ ਦੀ। ਉਦੋਂ ਸਾਰਿਆਂ ਦੇ ਬੱਚੇ ਛੋਟੇ ਸੀਗੇ। ਓਕੇ। ਹਾਂਜੀ, ਵਿਆਹ ਮੇਰਾ ਖਿਆਲ ਹੈ 72 ਦੇ ਵਿੱਚ ਇਹਨਾਂ ਦੇ ਫਰੈਂਡ ਦਾ ਹੋਇਆ, ਪ੍ਰਗਟ ਗਿੱਲ ਦਾ। ਹਾਂਜੀ, ਉਸ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਨਹੀਂ ਕਿਸੇ ਦਾ ਵਿਆਹ ਹੋਇਆ ਹੈ। ਤੇ ਉਸ ਤੋਂ ਬਾਅਦ ਫਿਰ ਜਿਹੜੇ ਹੋਰ ਸੀਗੇ ਇੰਡੀਆ ਤੋਂ ਆਪਣੇ ਮਾਂ-ਬਾਪ ਨਾਲ ਆਏ ਨਿਆਣੇ, ਉਹਨਾਂ ਦੇ ਫਿਰ ਸ਼ੁਰੂ ਹੋ ਗਏ। ਫਿਰ ਅਸੀਂ ਲੋਕਾਂ ਵਾਲੇ ਹਾਲ ਦੇ ਵਿੱਚ ਕਰਦੇ ਹੁੰਦੇ ਸੀ ਵਿਆਹ, ਘਰੀ ਸਾਰੀਆਂ ਆਪਣੀਆਂ ਪਤੀਲਿਆਂ ਦੇ ਵਿੱਚ ਚੀਜ਼ਾਂ ਬਣਾਉਣੀਆਂ। ਕੋਈ ਹੈ ਨਹੀਂ ਸੀ ਵੱਡੀਆਂ ਚੀਜ਼ਾਂ ਬਣਾਉਣ ਵਾਸਤੇ, ਆਪਣੇ ਸਟੋਵਾਂ 'ਤੇ ਜਿਹੜੇ ਘਰ ਸਟੋਵ ਆ ਉਹਨਾਂ ਦੇ ਬਣਾਉਣੇ। ਹਾਂਜੀ, ਰਲ ਕੇ ਬੜੇ ਪਿਆਰ ਨਾਲ ਬਣਾਉਂਦੀਆਂ ਹੁੰਦੀਆਂ ਸੀ ਚੀਜ਼ਾਂ। ਹਾਂਜੀ, ਫਿਰ ਭਾਂਡੇ ਪਤੀਲੇ ਦਾ ਮਹਾਰੀ ਪੀੜ ਹੋਰ ਕਿਤੇ ਉਹ ਮੰਗਾਦੇ ਹੁੰਦੇ ਸੀ? ਹਾਂਜੀ, ਬਾਹਰੋਂ ਮੰਗਵਾਉਂਦੇ ਸੀਗੇ। ਹਾਂਜੀ, ਕਿੱਥੇ ਆ? ਮੇਰਾ ਖਿਆਲ ਆ ਜਦੋਂ ਇਹਨਾਂ ਦੇ ਫਰੈਂਡ ਦਾ ਵਿਆਹ ਹੈ, ਉਹ ਮੈਨੂੰ ਯਾਦ ਆ। ਤੇ ਬਲਿਹਾਰ ਸਿੰਘ ਖਰੋੜ ਹੈ ਜਿਹੜਾ, ਉਹ ਲੈਣ ਗਿਆ ਸੀ ਮਹਾਰਾਜ ਦੀ ਬੀਟ। ਉਹ ਲੈ ਕੇ ਆਏ ਸੀ ਖਰੇ ਡੰਕਨ ਤੋਂ, ਸ਼ਾਇਦ ਡੰਕਨ ਤੋਂ, ਜਾਂ
ਮੈਨੂੰ ਯਾਦ ਨਹੀਂ ਹੈਗਾ। ਬਰਤਨ ਲੈ ਕੇ ਆਏ ਸੀ ਕੈਮਲੂਸ ਤੋਂ। ਕਸ਼ਮੀਰਾ ਸਿੰਘ ਸੀਗਾ ਕੈਲਗਰੀ ਤੋਂ, ਲਿਆਂਦਾ ਸੀ ਲਾਮਾ ਕਰਨ ਵਾਸਤੇ ਭਾਈ। ਓਕੇ। ਹਾਂਜੀ, ਇਦਾਂ ਸੀ। ਫਿਰ ਉਸ ਤੋਂ ਬਾਅਦ ਫਿਰ ਏਟੀ ਦੇ ਵਿੱਚ ਗੁਰਦੁਆਰਾ ਬਣਿਆ। ਓਕੇ। ਹਾਂਜੀ। ਇੱਥੇ ਤੁਸੀਂ ਵੈਨਕੂਵਰ ਰਹੇ, ਪਹਿਲਾਂ ਆ ਗਏ, ਫਿਰ ਡੋਨਲ ਦੇ ਵਿੱਚ, ਫਿਰ ਤੁਸੀਂ ਗੋਲਡਨ ਦੇ ਵਿੱਚ ਫਿਰ ਮੂਵ ਹੋ ਗਏ। ਕਿਹੜੇ ਸਾਲ ਤੁਸੀਂ ਗੋਲਡਨ ਮੂਵ ਹੋਏ? ਅਸੀਂ 71 ਦੇ ਵਿੱਚ ਹੋਏ ਸੀ। ਓਕੇ, 71 ਦੇ ਵਿੱਚ। ਤੁਸੀਂ ਹੋਰ ਕੋਈ ਸ਼ਹਿਰਾਂ ਦੇ ਵਿੱਚ ਵੀ ਰਹੇ ਕੈਨੇਡਾ 'ਚ? ਨਹੀਂ ਜੀ, ਨਹੀਂ। ਜਦੋਂ ਤੁਸੀਂ ਆਏ ਆ ਕੈਨੇਡਾ ਨੂੰ, ਤੁਸੀਂ ਵਾਪਸ ਵੀ ਗਏ ਆ ਇੰਡੀਆ ਨੂੰ? ਹਾਂਜੀ, ਪਹਿਲੇ 10 ਸਾਲ ਨਹੀਂ ਗਏ ਹੈਗੇ। ਉਸ ਤੋਂ ਬਾਅਦ ਫਿਰ ਅਸੀਂ 10 ਸਾਲ ਬਾਅਦ, ਬੱਚੇ ਸਾਡੇ 3 ਨੇ, ਹਾਂਜੀ, ਤਾਂ ਅਸੀਂ ਫਿਰ ਗਏ ਸੀ। ਓਕੇ। ਹਾਂਜੀ, ਬੱਚਿਆਂ ਨੇ ਵੀ ਲਾਈਕ ਕੀਤਾ, ਉਦੋਂ ਛੋਟੇ ਸੀਗੇ। ਹਾਂਜੀ, ਠੀਕ। ਫਿਰ ਉਸ ਤੋਂ ਬਾਅਦ ਤਾਂ ਫਿਰ ਜਾਣਾ ਆਉਣਾ ਲੱਗਾ ਰਿਹਾ, ਕਦੀ 2 ਸਾਲਾਂ ਬਾਅਦ, ਕਈ ਵਾਰ ਸਾਲ ਵਿੱਚ 2 ਵਾਰੀ ਵੀ ਜਾ ਆਉਣਾ। ਹਾਂਜੀ, ਹਾਂਜੀ, ਕਿਉਂਕਿ ਫੈਮਿਲੀ ਸੀਗੀ ਪਿੱਛੇ, ਇਸ ਕਰਕੇ ਜਾ ਹੁੰਦਾ ਸੀ। ਹਾਂਜੀ, ਹੁਣ ਵੀ ਸਾਲ 2 ਸਾਲਾਂ ਬਾਅਦ ਜਾਂਦੇ ਰਹੀਦਾ, ਕਿਉਂ ਘਰ ਹੈਗਾ ਆਪਣਾ ਪਿੱਛੇ। ਹਾਂਜੀ ਹਾਂਜੀ। ਹਾਂਜੀ, ਇਸ ਕਰਕੇ। ਤੁਹਾਡੇ ਕੋਲ ਹੋਰ ਕੋਈ ਕਹਾਣੀਆਂ ਹੈਗੀਆਂ ਜਿਹੜਾ ਦੱਸੂਗਾ ਸਾਨੂੰ ਕਿੱਦਾਂ ਦੀ ਮੁਸ਼ਕਲ ਨਾਲ ਦੀ ਜ਼ਿੰਦਗੀ ਸੀਗੀ ਪੰਜਾਬੀ ਕਮਿਊਨਿਟੀ ਦੀ ਉਦੋਂ ਦੀ? ਠੀਕ ਸੀ, ਸਾਰੇ ਨਵੇਂ ਆਏ ਸੀਗੇ। ਹਾਂਜੀ, ਹਰ ਇੱਕ ਨੂੰ ਘਰਾਂ ਦੇ ਵਿੱਚੋਂ ਕਈ ਇਨਸਾਨ ਪਹਿਲੇ ਨਿਕਲੇ ਸੀਗੇ, ਉਹਨਾਂ ਨੂੰ ਹੁੰਦਾ ਸੀ ਅਸੀਂ ਕੰਮ ਕਰੀਏ ਤੇ ਪਿੱਛੇ ਨੂੰ ਆਪਣੇ ਮਾਂ-ਬਾਪ ਨੂੰ ਜਾਂ ਭੈਣਾਂ ਭਰਾਵਾਂ ਦੀ ਵੀ ਹੈਲਪ ਕਰੀਏ। ਇਹ ਹਾਰਡ ਟਾਈਮ ਸੀਗੇ ਸਾਡੇ ਲਈ। ਹੁਣ ਤਾਂ ਹਰ ਇੱਕ ਠੀਕ ਆ, ਹੈ ਨਾ। ਹਾਂਜੀ, ਸੈੱਟ ਹੋ ਗਏ। ਦੇਖੋ 50 ਸਾਲ ਪਹਿਲਾਂ ਪਿੱਛੇ ਜਾਓ ਤਾਂ ਕਿੱਦਾਂ ਦੇ ਟਾਈਮ ਸੀ, ਇੰਡੀਆ ਦੇ ਵਿੱਚ ਵੀ ਬੜੀ ਮੁਸ਼ਕਲਾਂ ਹੁੰਦੀਆਂ ਸੀਗੀਆਂ। ਹਾਂਜੀ, ਹੁਣ ਸਾਰਾ ਕੁਝ ਠੀਕ ਆ, ਪਹਿਲਾਂ ਥੋੜਾ ਸੀਗਾ ਮੁਸ਼ਕਲ। ਹਾਂਜੀ, ਹਰ ਟਾਈਮ ਸੀਗੇ, ਪਰ ਹੁਣ ਠੀਕ ਆ ਸਾਰਾ ਕੁਝ। ਇੰਡੀਆ ਦੇ ਵਿੱਚ ਵੀ ਹਰ ਇੱਕ ਨੂੰ ਇੰਨੀ ਨਹੀਂ ਲੋੜ ਹੈਗੀ ਕਿਸੇ ਚੀਜ਼ ਦੀ, ਤੇ ਇੱਥੇ ਵੀ ਆਪਾਂ ਸੈੱਟ ਹੋ ਗਏ। ਹਾਂਜੀ। ਤੇ ਜਦੋਂ ਤੁਸੀਂ ਆਏ ਆ ਕੈਨੇਡਾ, ਤੁਸੀਂ ਕਿਸੇ ਨੂੰ ਸਪਾਂਸਰ ਕੀਤਾ, ਹੋਰ ਕਿਸੇ ਨੂੰ ਮੰਗਾਇਆ ਇੱਥੇ? ਹਾਂਜੀ, ਮੇਰੇ ਹਸਬੈਂਡ ਦੀਆਂ 2 ਭੈਣਾਂ ਆਈਆਂ ਤੇ ਉਹਨਾਂ ਦੇ ਬੱਚੇ, ਹੋਰ ਪਰਿਵਾਰ। 2 ਭੈਣਾਂ? 2 ਭੈਣਾਂ, ਹਾਂਜੀ, ਆਈਆਂ ਸੀਗੀਆਂ। ਮੇਰੀ ਫੈਮਿਲੀ ਤਾਂ ਪਹਿਲਾਂ ਹੀ ਇੱਥੇ ਸੀਗੀ, ਮੇਰੇ ਬ੍ਰਦਰ ਇੱਥੇ ਸੀ, ਭੈਣ ਮੇਰੀ ਨਹੀਂ ਸੀ ਆਉਣਾ ਚਾਹੁੰਦੀ, ਉਹਨਾਂ ਦਾ ਉੱਥੇ ਆਪਣਾ ਸੀਗਾ। ਤੁਹਾਡੀ ਛੋਟੀ ਭੈਣ? ਨਹੀਂ, ਮੇਰੇ ਤੋਂ ਵੱਡੀ, ਮੈਂ ਸਾਰੀ ਆਪਣੀ ਫੈਮਿਲੀ ਤੋਂ ਛੋਟੀ ਹਾਂ। ਓਕੇ। ਹਾਂਜੀ, ਮੇਰੇ ਵੱਡੇ ਭੈਣ ਜੀ ਸੀਗੇ, ਆਏ 2 ਵਾਰੀ ਉਹ ਵੀ ਇੱਥੇ। ਹਾਂਜੀ, ਉਹਨਾਂ ਦਾ ਬੇਟਾ ਵੀ ਇੱਥੇ ਆ। ਓਕੇ। ਰਹਿ ਕੇ ਚਲੇ ਗਏ ਵਾਪਸ, ਫਿਰ ਰਹੇ ਨਹੀਂ ਹੈਗੇ। ਹਾਂਜੀ। ਤੁਸੀਂ ਗੱਲ ਕੀਤੀ ਆ ਲਗਾ ਲਾਹੌਲ ਹੁੰਦਾ ਸੀਗਾ। ਹਾਂਜੀ, ਇੰਦਾਂ ਦੇ ਹੋਰ ਕੋਈ ਥਾਂ ਵੀ ਆ ਜਿਹੜੇ ਖਾਸ ਹੋਵੇ ਪੰਜਾਬੀ ਕਮਿਊਨਿਟੀ ਲਈ ਇੱਥੇ ਡੋਨਲ ਦੇ ਵਿੱਚ, ਗੋਲਡਨ ਦੇ ਵਿੱਚ? ਡੋਨਰ ਦੇ ਵਿੱਚ ਕੁਛ ਨਹੀਂ ਸੀਗਾ ਜਿੱਦਾਂ, ਹੈ ਨਾ। ਤੇ ਉੱਥੇ ਹਾਂ, ਅੰਕਲ ਧਾਮੀ ਦੇ ਘਰ ਕਦੀ ਕਦੀ ਕੀਰਤਨ ਕਰਦੇ ਹੁੰਦੇ ਸੀ। ਅੰਕਲ ਦੀ ਵਾਈਫ ਵੀ ਜਿਹੜੀ ਸਵਰਨਪੁਰ ਧਾਮੀ ਸੀ, ਉਹ ਵੀ ਸ਼ਬਦ ਪੜ੍ਹਦੀ ਹੁੰਦੀ ਸੀ, ਸਾਰੇ ਰਲ ਕੇ ਸ਼ਬਦ ਪੜ੍ਹਦੇ ਹੁੰਦੇ ਸੀ। ਗੁਰਦੁਆਰਾ ਬਣਨ ਤੋਂ ਪਹਿਲਾਂ ਲੋਗਾਂ ਵਾਲੇ ਹਾਲ ਦੇ ਵਿੱਚ ਐਵਰੀ ਸੰਡੇ ਮਹਾਰਾਜ ਦੀ ਭੀੜ ਰੱਖ ਕੇ ਪਾਠ ਪੜ੍ਹਦੇ ਹੁੰਦੇ ਸੀਗੇ ਤੇ ਕੀਰਤਨ ਕਰਦੇ ਹੁੰਦੇ ਸੀ। ਘਰਾਂ ਤੋਂ ਅਸੀਂ ਲੰਗਰ ਬਣਾ ਕੇ ਲਿਜਾਈਦਾ ਸੀ, ਤਾਂ ਉੱਥੇ ਸਾਰਿਆਂ ਨੇ ਫਿਰ ਬੈਠ ਕੇ ਛਕ ਦੇਣਾ, ਇੱਦਾਂ ਹੁੰਦਾ ਸੀ। ਹਾਂਜੀ, ਰਲ ਕੇ ਬਣਾ ਲੈਂਦੀਆਂ ਸੀ ਲੇਡੀਆਂ 2-4 ਇਕੱਠੀਆਂ ਹੋ ਕੇ, ਤਾਂ ਉੱਥੇ ਫਿਰ ਵਰਤਾ ਦੇਣਾ। ਹਾਂਜੀ, ਉਹਦੀ ਫੋਟੋ ਵੀ ਹੈਗੀ ਆ ਸਾਡੇ ਦੇ ਕੋਲ ਗੁਰਦੁਆਰੇ ਦੀ, ਜਦੋਂ ਹਾਲ 'ਚ ਬਣਾਉਂਦੇ ਹੁੰਦੇ ਸੀ। ਹਾਂਜੀ, ਮੈਂ ਦੇਖੂੰਗੀ। ਹਾਂਜੀ, ਤੁਹਾਨੂੰ ਦਿਖਾ ਦਊਂਗੀ। ਹਾਂਜੀ, ਬਸ ਇਹੀ ਯਾਦਾਂ ਆ ਸਾਡੀਆਂ, ਬੜੇ ਪਿਆਰ ਨਾਲ ਰਹੀਦਾ ਸੀ। ਹੁਣ ਵੀ ਬਹੁਤ ਪਿਆਰ ਨਾਲ ਰਹਿੰਦੇ, ਜਦੋਂ ਵੀ ਮਿਲੀਦਾ ਕਿਸੇ ਨੂੰ ਬੜੇ ਖੁਸ਼ ਹੋ ਕੇ ਮਿਲੀਦਾ ਆ। ਹਾਂਜੀ, ਇਹੀ ਯਾਦਾਂ ਆ ਸਾਡੀਆਂ। ਤੱਕ ਹੋਰ ਕੋਈ ਕਹਾਣੀ ਹੈਗੀ ਆ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਆ ਸਾਡੇ ਨਾਲ? ਹਾਂਜੀ, ਹੋਰ ਆਪਣੇ ਗੁਰਦਿਆਲ ਧਾਮੀ ਰਾਏ ਜਿਹੜਾ ਦੱਸਦੇ ਸੀ ਤੁਸੀਂ ਕੱਲ, ਉਹਨਾਂ ਨੇ ਸੁਰਿੰਦਰ ਹੋਣਾ ਨਾਲ ਕੀਤੀ ਸੀ ਨਾ ਇੰਟਰਵਿਊ। ਹਾਂਜੀ, ਉਹ ਬੜੇ ਚੰਗੇ ਸੀਗੇ ਸਾਡੇ ਭੈਣ ਜੀ, ਬਹੁਤ ਨਾਈਸ ਲੇਡੀ ਸੀਗੀ। ਭਾਜੀ ਬਹੁਤ ਨਾਈਸ ਸੀਗੇ, ਉਹਨਾਂ ਕਰਕੇ ਅਸੀਂ ਡੋਲਨਾ ਆਏ ਸੀ। ਬਸ ਇਹੀ ਯਾਦਾਂ ਆ ਸਾਡੀਆਂ। ਹਾਂਜੀ, ਥੈਂਕ ਯੂ ਵੈਰੀ ਮਚ ਬੇਟਾ। ਥੈਂਕ ਯੂ ਆਂਟੀ ਜੀ, ਤੁਸੀਂ ਇੰਨਾ ਟਾਈਮ ਕੱਢਿਆ, ਬਹੁਤ ਅਸੀਂ ਖੁਸ਼ ਹਾਂ। ਸਾਡੇ ਬੱਚੇ
ਇੰਨਾ ਚੰਗਾ ਕੰਮ ਕਰ ਰਹੇ ਆ। ਪੁਰਾਣੀਆਂ ਹਿਸਟਰੀਆਂ ਤੁਸੀਂ ਮੋਰਲੀ ਜਨਰੇਸ਼ਨ ਨੂੰ ਦੇ ਰਹੇ ਆ। ਹਾਂਜੀ ਬਹੁਤ ਥੈਂਕ ਯੂ ਬੇਟਾ ਤੇਰਾ। ਓਕੇ, ਥੈਂਕ ਯੂ ਆਂਟੀ ਜੀ।